हाँ जी नमस्कार जी, स्वागत है तुहाडा सारिਆਂ ਤੁਹਾਡੇ ਆਪਣੇ ਚੈਨਲ ਟੀਚਿੰਗ ਗੁਰੂ ਦੇ ਉੱਤੇ। ਤੇ ਤੁਹਾਨੂੰ ਪਤਾ ਹੀ ਹੈ ਹੁਣ PT+B ਦਾ ਜਿਹੜਾ ਪੇਪਰ ਹੋਇਆ ਤੇ ਇਸ ਤੋਂ ਬਾਅਦ ਜਿਹੜੀ ਹੈਗੀ ਟਾਈਪਿੰਗ ਉਹ ਹੋਊਗੀ ਤੇ ਇਹਦੀ ਜਿਹੜੇ ਕੱਟ ਆਫ ਮਾਰਕਸ ਕਿੰਨੇ ਮਤਲਬ ਤੁਹਾਡੇ ਕਿੰਨੇ ਆਣੇ ਚਾਹੀਦੇ ਨੇ ਕੈਟਾਗਰੀ ਵਾਈਜ਼, ਉਹਦੀ ਵੀਡੀਓ ਵੀ ਆਪਾਂ ਆਪਣੇ ਚੈਨਲ ਤੇ ਅਪਲੋਡ ਕੀਤੀ ਹੋਈ ਤੇ ਇੱਕ ਵਾਰ ਉਹਨੂੰ ਜਾ ਕੇ ਜ਼ਰੂਰ ਦੇਖ ਲਿਓ। ਜਿਨ੍ਹਾਂ ਬੱਚਿਆਂ ਦੇ ਉਨੇ ਨੰਬਰ ਬਣਦੇ ਹੋਣ ਜਿੰਨੇ ਦੱਸੇ ਗਏ ਨੇ ਤਾਂ ਉਹ ਆਪਣੀ ਜਿਹੜੀ ਟਾਈਪਿੰਗ ਦੀ ਤਿਆਰੀ ਹੈ ਉਹ ਸ਼ੁਰੂ ਕਰ ਦੇਣ। ਤਾਂ ਆਪਾਂ ਅੱਜ ਉਹੀ ਦੇਖਾਂਗੇ ਟਾਈਪਿੰਗ ਦੀ ਤਿਆਰੀ ਤੁਸੀਂ ਜਿਹੜੀ ਹੈਗੀ ਇੰਗਲਿਸ਼ ਤੇ ਪੰਜਾਬੀ ਦੀ ਕਿਵੇਂ ਜਿਹੜੀ ਹੈਗੀ ਤਿਆਰੀ ਉਹ ਸ਼ੁਰੂ ਕਰ ਸਕਦੇ ਹੋ, ਕਿਹੜੀ ਵੈਬਸਾਈਟ ਤੋਂ ਜਾ ਕੇ ਸ਼ੁਰੂ ਕਰੋਗੇ ਜਿਹਦੇ ਨਾਲ ਜਦੋਂ ਅਸਲੀ ਦਾ ਤੁਹਾਡਾ ਜਿਹੜਾ ਟੈਸਟ ਹੋਊਗਾ ਤਾਂ ਉਹਦੇ ਵਿੱਚ ਤੁਹਾਨੂੰ ਕੋਈ ਦਿੱਕਤ ਨਾ ਆਵੇ। ਕਿਹੜਾ ਤੁਸੀਂ ਜਿਹੜਾ ਕੀਵਰਡ ਹੈ ਉਹ ਯੂਜ਼ ਕਰ ਸਕਦੇ ਹੋ, ਹਾਰਡ ਕੀਵਰਡ ਯੂਜ਼ ਕਰਨਾ ਜਾਂ ਸੌਫਟ ਕੀਵਰਡ ਯੂਜ਼ ਕਰਨਾ, ਠੀਕ ਹੈ। ਤਾਂ ਤੁਹਾਡੇ ਕੋਲ ਜਿਹੜਾ ਵੀ ਕੰਪਿਊਟਰ ਜਾਂ ਕੋਈ ਵੀ ਲੈਪਟਾਪ ਹੋਊਗਾ ਤਾਂ ਕੰਪਿਊਟਰ ਹੈ ਤਾਂ ਬੈਸਟ ਹੈ ਕਿ ਉਹਦੇ ਨਾਲ ਤੁਹਾਡਾ ਐਕਸਟਰਾ ਕੀਬੋਰਡ ਹੋਊਗਾ। ਜੇਕਰ ਲੈਪਟਾਪ ਹੈ ਤਾਂ ਉਹਦੇ ਨਾਲ ਇੱਕ ਐਕਸਟਰਾ ਕੀਬੋਰਡ ਲੈ ਆਓ, ਕਿਉਂਕਿ ਜਿਹੜੇ ਕੀਬੋਰਡ ਦੇ ਬਟਨ ਨੇ ਇਹ ਜਿਹੜੇ ਬਟਨ ਉੱਥੇ ਨਹੀਂ ਹੋਣਗੇ ਉੱਥੇ ਤੁਹਾਨੂੰ ਇੱਕ ਅਲੱਗ ਤੋਂ ਜਿਹੜਾ ਕੀਬੋਰਡ ਹੈ ਉਹ ਦਿੱਤਾ ਜਾਊਗਾ, ਤਾਂ ਕਿ ਤੁਸੀਂ ਜਿਹੜੀ ਪ੍ਰੈਕਟਿਸ ਹੈ ਉਹ ਅਲੱਗ ਤੋਂ ਕੀਬੋਰਡ ਲਿਆਓ, ਉਹਦੇ ਉੱਤੇ ਪ੍ਰੈਕਟਿਸ ਜਿਹੜੀ ਹੈ ਉਹ ਸ਼ੁਰੂ ਕਰ ਦਿਓ, ਠੀਕ ਹੈ। ਤੇ ਤੁਸੀਂ ਮੋਸਟਲੀ ਜਿਹੜਾ HP ਦਾ ਜੇਕਰ ਕੀਬੋਰਡ ਹੈ ਤੁਹਾਡੇ ਕੋਲ ਤਾਂ ਵਧੀਆ, ਨਹੀਂ ਤਾਂ HP ਦਾ ਲਿਆ। ਮੋਸਟਲੀ ਤੁਸੀਂ ਜਿਹੜੀ ਟਾਈਪਿੰਗ ਕਰਨੀ ਹੈ ਉਹ ਥੋੜੀ ਕੀਬੋਰਡ ਨੂੰ ਚੇਂਜ ਕਰਕੇ ਕਰਨੀ ਹੈ, ਜਿਵੇਂ ਇੱਕ HP ਦਾ ਹੋਵੇ, ਇੱਕ ਜੈਬਰੋਨਿਕਸ ਦਾ ਹੋਵੇ ਜਾਂ ਆਈਬੋਲ ਦਾ ਹੋਵੇ, ਜਾਂ ਤੁਸੀਂ ਆਪਣੇ ਜਿਹੜੇ ਫਰੈਂਡ ਨੇ ਉਹਨਾਂ ਨੂੰ ਕਹਿ ਦਿਓ ਵੀ ਤੁਸੀਂ ਇਹ ਕੰਪਨੀ ਦਾ ਕੀਬੋਰਡ ਲੈ ਲਓ, ਮੈਂ ਇਹ ਲੈ ਲੈਣਾ, ਕਿਉਂਕਿ ਉੱਥੇ ਜਾ ਕੇ ਕੁਝ ਨਹੀਂ ਪਤਾ ਲੱਗਦਾ ਤੁਹਾਨੂੰ ਕਿਹੜਾ ਕੀਬੋਰਡ ਦਿੱਤਾ ਜਾਊਗਾ। ਜੇਕਰ ਤੁਸੀਂ ਇੱਕ ਕੀਬੋਰਡ ਤੇ ਵਾਰ-ਵਾਰ ਟਾਈਪਿੰਗ ਕਰੋਗੇ ਤਾਂ ਤੁਹਾਡੇ ਉਹਦੇ ਉੱਤੇ ਹੀ ਹੱਥ ਬੈਠ ਜਾਣਗੇ। ਜੇਕਰ ਤੁਸੀਂ ਕੋਈ ਹੋਰ ਕੀਬੋਰਡ ਤੇ ਟਾਈਪਿੰਗ ਕਰਦੇ ਤਾਂ ਉਹਦੇ ਨਾਲ ਸਪੀਡ ਜਿਹੜੀ ਹੈਗੀ ਹੈ ਉਹ ਘਟ ਜਾਂਦੀ ਹੈ। ਇਸ ਕਰਕੇ ਜਿਹੜੀ ਵੀ ਟਾਈਪਿੰਗ ਕਰਨੀ ਹੈ ਤੁਸੀਂ ਕੀਬੋਰਡ ਨੂੰ ਚੇਂਜ ਕਰਕੇ ਕਰਨੀ ਹੈ। ਆਪਣੇ ਫਰੈਂਡ ਨੂੰ ਕਹਿ ਦੂਸਰੀ ਕੰਪਨੀ ਦਾ ਲਿਆਵੇ, ਜਾਂ ਫਿਰ 2-3 ਤੁਸੀਂ ਜਿਹੜੀ ਕੀਬੋਰਡ ਹੈ ਉਹ ਰੱਖੋ ਅਲੱਗ-ਅਲੱਗ ਕੰਪਨੀ ਦੇ। ਜ਼ਿਆਦਾ ਮਹਿੰਗੇ ਵੀ ਨਹੀਂ ਆਉਂਦੇ, 250 ਤੋਂ 300, 350, 400 ਤੱਕ ਦੀ ਰੇਂਜ ਦੇ ਆ ਜਾਂਦੇ ਨੇ, ਠੀਕ ਹੈ ਜੀ। ਕੀਬੋਰਡ ਤੋਂ ਬਾਅਦ ਹੁਣ ਆਪਾਂ ਗੱਲ ਕਰਦੇ ਹਾਂ ਕਿ ਤੁਸੀਂ ਟਾਈਪਿੰਗ ਕਿੱਥੇ ਜਾ ਕੇ ਕਰਨੀ ਹੈ। ਪੰਜਾਬੀ ਦੇ ਜੇਕਰ ਤੁਸੀਂ ਮਤਲਬ ਇੰਗਲਿਸ਼ ਦੀ ਪੰਜਾਬੀ ਦੀ ਟਾਈਪਿੰਗ ਕਰਨੀ ਹੈ, ਪੰਜਾਬੀ ਦਾ ਕੋਈ ਵੀ ਆਫਲਾਈਨ ਸੌਫਟਵੇਅਰ ਨਹੀਂ ਹੈ, ਇੰਗਲਿਸ਼ ਦਾ ਹੈ। ਇੰਗਲਿਸ਼ ਦੇ ਬਹੁਤ ਸਾਰੇ ਆਫਲਾਈਨ ਸੌਫਟਵੇਅਰ ਮੈਂ ਇੱਕ ਵਾਰ ਤੁਹਾਨੂੰ ਦਿਖਾ ਦਿੰਦਾ ਇੰਗਲਿਸ਼ ਦਾ। ਬਾਕੀ ਆਨਲਾਈਨ ਜਿਹੜੀ ਟਾਈਪਿੰਗ ਕਰਨੀ ਹੈ ਪਹਿਲਾਂ ਉਹ ਸਿੱਖੋ ਤੁਸੀਂ। ਆਫਲਾਈਨ ਉਦੋਂ ਕਰਨੀ ਹੈ ਜਿਵੇਂ ਤੁਸੀਂ, ਕਿਉਂਕਿ ਆਨਲਾਈਨ ਕਰਨੀ ਹੈ ਤਾਂ ਤੁਸੀਂ ਜਿਹੜਾ ਆਪਣਾ ਇੰਟਰਨੈਟ ਉਹ ਕਨੈਕਟ ਕਰਕੇ ਰੱਖਣਾ ਪਊਗਾ ਇਹਦੇ ਨਾਲ, ਫੋਨ ਦੇ ਨਾਲ, ਮਤਲਬ ਤੁਸੀਂ ਉਹ ਜਿਹੜਾ ਹੈਗਾ ਕਨੈਕਟ ਕਰਕੇ ਰੱਖੋਗੇ। ਜੇਕਰ ਡਾਟਾ ਖਤਮ ਹੋ ਜਾਂਦਾ ਹੈ ਉਸ ਤੋਂ ਬਾਅਦ ਵੀ ਟਾਈਪਿੰਗ ਕਰਨਾ ਤੁਸੀਂ ਇੱਕ ਆਫਲਾਈਨ ਸੌਫਟਵੇਅਰ ਹੈ ਉਹ ਤੁਸੀਂ ਡਾਊਨਲੋਡ ਕਰ ਸਕਦੇ ਹੋ, ਠੀਕ ਹੈ। ਜਿਵੇਂ ਮੈंने ਆਹ ਸੋनमा ਟਾਈਪਿੰਗ ਐਕਸਪਰਟ ਹੈ ਇਹ ਕੀਤਾ ਹੋਇਆ, ਤੁਸੀਂ ਕੋਈ ਵੀ ਜਿਹੜਾ ਇੱਕ ਟਾਈਪਿੰਗ ਸੌਫਟਵੇਅਰ ਆ ਉਹ ਕਰ ਸਕਦੇ ਹੋ। ਮੈਨੂੰ ਵੀ ਤੁਹਾਨੂੰ ਚਲਾ ਕੇ ਜਿਹੜਾ ਹੈਗਾ ਉਹ ਦਿਖਾ ਦਿੰਦਾ, ਠੀਕ ਹੈ। ਇਹ ਤੁਸੀਂ ਆਫਲਾਈਨ ਹੈ ਉਦੋਂ ਇਸਤੇਮਾਲ ਕਰਨਾ ਹੈ ਜਦੋਂ ਤੁਹਾਡੇ ਕੋਲ ਨੈਟ ਨਹੀਂ ਹੈਗਾ। ਜੇਕਰ ਇੰਟਰਨੈਟ ਹੈ ਤਾਂ ਤੁਸੀਂ ਆਨਲਾਈਨ ਹੀ ਸੌਫਟਵੇਅਰ ਜਿਹੜਾ ਹੈਗਾ ਉਹ ਇਸਤੇਮਾਲ ਕਰਨਾ ਹੈ, ਠੀਕ ਹੈ। ਆਨਲਾਈਨ ਜਿਹੜਾ ਵੀ ਹੁੰਦਾ ਤਾਂ ਆਨਲਾਈਨ ਆਪਾਂ ਦੇਖ ਲੈਂਦੇ ਹਾਂ ਕਿ ਕਿਹੜਾ ਇੰਨੇ ਆਪਾਂ ਇਹਨੂੰ ਚਲਾਉਣ। ਆ ਦੇਖੋ ਇਹ ਇੰਗਲਿਸ਼ ਹਿੰਦੀ ਦਾ, ਵੈਸੇ ਹਿੰਦੀ ਆਪਾਂ ਨੇ ਯੂਜ਼ ਨਹੀਂ ਕਰਨੀ, ਆਪਾਂ ਨੇ ਇੰਗਲਿਸ਼ ਹੀ ਜਿਹੜਾ ਹੈਗਾ ਉਹ ਇਸਤੇਮਾਲ ਕਰਨਾ। ਤਾਂ ਇਹਦੇ ਵਿੱਚ ਜਿਹੜੇ ਹੈਗੇ ਨੇ ਤੁਸੀਂ ਜਿਹੜੇ ਹੈਗੇ ਨੇ ਪੈਰਾਗ੍ਰਾਫ ਇਹ ਬਾਅਦ ਚ ਲਾਣੇ ਨੇ। ਪਹਿਲਾਂ ਜਿਹੜੀ ਹੈਗੀ ਟਾਈਪਿੰਗ ਆਪਾਂ ਨੇ ਸਿਰਫ ਹੋਮ ਰੋ ਇਹਨਾਂ ਤੋਂ ਸਿੱਖਣੀ ਹੈ ਜੇਕਰ ਨਹੀਂ ਆਉਂਦੀ। ਜੇਕਰ ਤੁਹਾਨੂੰ ਟਾਈਪਿੰਗ ਆਉਂਦੀ ਹੈ ਚੰਗੀ ਤਰ੍ਹਾਂ ਫਿਰ ਤੁਸੀਂ ਜਿਹੜੇ ਹੈਗੇ ਨੇ ਆਹ ਪੈਰਾਗ੍ਰਾਫ ਖੋਲਾ ਸਕਦੇ ਹੋ। ਇਹ ਤੇ ਤੁਸੀਂ ਟਾਈਮ ਜਿਹੜਾ ਹੈਗਾ ਉਹ ਚੇਂਜ ਕਰ ਸਕਦੇ ਹੋ। ਸਭ ਤੋਂ ਪਹਿਲਾਂ ਜੇਕਰ ਤੁਸੀਂ ਪ੍ਰੈਕਟਿਸ ਕਰਨੀ ਹੈ ਤਾਂ ਹੋਮ ਰੋ ਤੋਂ ਹੀ ਪ੍ਰੈਕਟਿਸ ਕਰਨੀ ਹੈ, ਠੀਕ ਹੈ। ਅੱਜ ਜਿਵੇਂ ਸਟਾਰਟ ਟੈਸਟ ਹੈ ਇਹ ਤੁਹਾਨੂੰ ਦੱਸਣਗੇ ASDF LKJ ASDF, ਠੀਕ ਹੈ ਨਾ। ਇਹ ਤੁਸੀਂ ਜਿਹੜੇ ਹੈਗੇ ਉਹ ਟਾਈਪਿੰਗ ਕਰਨੀ ਹੈ, ਠੀਕ ਹੈ। ਜਿਵੇਂ ਤੁਹਾਨੂੰ ਇੱਥੇ ਦਿਖਾ ਦਿੰਦਾ, ਦੇਖੋ ASDF MA, ਠੀਕ ਹੈ। ਇਹ ਟਾਈਪਿੰਗ ਕਰਨੀ ਹੈ ਹੋਮ ਰੋ। ਉਸ ਤੋਂ ਬਾਅਦ ਅਲੱਗ-ਅਲੱਗ ਜਿਹੜੇ ਹੈਗੇ ਨੇ ਸੈਕਸ਼ਨ ਦਿੱਤੇ ਹੋਏ ਨੇ, ਮੈਂ ਇੱਕ ਦਿਖਾ ਦਿੰਦਾ, ਠੀਕ ਹੈ। ਇਹ ਟਾਈਪਿੰਗ ਇੱਥੋਂ ਸ਼ੁਰੂ ਕਰਨੀ ਹੈ। ਉਸ ਤੋਂ ਬਾਅਦ ਨੈਕਸਟ ਰੋ ਸੀਗੀ ASDF ਵਾਲੀ, ਉਸ ਤੋਂ ਬਾਅਦ ਨੀਚੇ QWERTY ਕਵਰਟੀ ਵਾਲੀ ਟੌਪ ਰੋ, ਉਸ ਤੋਂ ਬਾਅਦ ਨੀਚੇ ਵਾਲੀ ZXCY ਵਾਲੀ ਬੋਟਮ ਰੋ। ਇਹਨਾਂ ਦੀ ਟਾਈਪਿੰਗ ਜਿਹੜੀ ਹੈਗੀ ਹੈ ਉਹ ਤੁਸੀਂ ਕਰਨੀ ਹੈ। ਹੁਣ ਆਪਾਂ ਪੰਜਾਬੀ ਦਾ ਥੋੜਾ ਦੇਖ ਲੈਂਦੇ ਹਾਂ। ਦੇਖੋ ਮੈਂ ਦਿਖਾ ਦਿੰਦਾ ਤੁਹਾਨੂੰ, ਠੀਕ ਹੈ। ਹੋਮ ਰੋ ਹੈ, ਉਸ ਤੋਂ ਬਾਅਦ ਅੱਪਰ ਰੋ ਆਊਗੀ, ਉਸ ਤੋਂ ਬਾਅਦ ਅੱਪਰ ਰੋ ਪ੍ਰੈਕਟਿਸ ਕਵਰਟ POI ਵਾਲੀ, ਉਸ ਤੋਂ ਬਾਅਦ ਨੀਚੇ ਵਾਲੀ ਰੋ ਲੋਅਰ ਰੋ ਹੋਮ ਰੋ। ਐਵੇਂ ਲਾਈਨ ਵਾਈਜ਼ ਜਿਹੜੀ ਹੈਗੀ ਤੁਸੀਂ ਇਹ ਸਾਰੀ ਇਹਦੀ ਪ੍ਰੈਕਟਿਸ ਕਰਨੀ ਹੈ, ਠੀਕ ਹੈ। ਇਹ ਆਪਾਂ ਕਰ ਦਿੰਦੇ ਹਾਂ ਬੰਦ। ਤੇ ਹੁਣ ਆਪਾਂ ਆਨਲਾਈਨ ਦੀ ਗੱਲ ਕਰਦੇ ਹਾਂ। ਜੇਕਰ ਤੁਹਾਡੇ ਕੋਲ ਇੰਟਰਨੈਟ ਹੈ ਤਾਂ ਆਨਲਾਈਨ ਟਾਈਪਿੰਗ ਕਰਨੀ ਹੈ, ਠੀਕ ਹੈ। ਆਨਲਾਈਨ ਜਿਹੜੀ ਹੈਗੀ ਹੈ ਪੰਜਾਬੀ ਦੀ ਜਿਹੜੀ ਟਾਈਪਿੰਗ ਕਿੱਥੋਂ ਕਰਨੀ ਹੈ, ਤੁਸੀਂ ਲਿਖਣਾ ਹੈ AKHARTK.com, ਅੱਖਰ tk.com। ਜਦੋਂ ਤੁਸੀਂ ਸਾਈਟ ਦੇ ਉੱਤੇ ਜਾ ਕੇ ਭਰੋਗੇ ਤਾਂ ਤੁਹਾਡੇ ਸਾਹਮਣੇ ਜਿਹੜੀ ਵੈਬਸਾਈਟ ਹੈ ਉਹ ਖੁੱਲ ਜੂਗੀ। ਰਾਵੀ ਫੌਂਟ ਤੇ ਆਪਣੇ ਟਾਈਪਿੰਗ ਕਰਨੀ ਹੈ। ਪੰਜਾਬੀ ਦੇ ਵਿੱਚ ਰਾਵੀ ਫੌਂਟ ਜਿਹੜਾ ਹੈਗਾ ਉਹ ਮੰਗਿਆ ਹੋਇਆ, ਤਾਂ ਇੱਥੇ ਦੇਖੋ ਰਾਵੀ ਫੌਂਟ ਟਿਊਟਰ ਲਿਖਿਆ ਹੈ, ਇਹਦੇ ਉੱਤੇ ਕਲਿੱਕ ਕਰਨਾ। ਤਾਂ ਉਸ ਤੋਂ ਬਾਅਦ ਨੀਚੇ ਤੁਹਾਡੇ ਕੋਲ ਹੋਮ ਰੋ, ਬੋਟਮ ਰੋ, ਅੱਪਰ ਰੋ, ਸ਼ਿਫਟ ਪਲੱਸ ਹੋਮ ਰੋ, ਸ਼ਿਫਟ ਪਲੱਸ ਬੋਟਮ ਰੋ, ਇਹ ਸਾਰੀਆਂ ਰੋ ਦੀ ਜਿਹੜੀ ਟਾਈਪਿੰਗ ਹੈ ਉਹ ਤੁਸੀਂ ਕਰਨੀ ਹੈ। ਦੇਖੋ ਲੈਸਨ 1 ਤੋਂ ਸ਼ੁਰੂ ਕਰਨਾ ਤੁਸੀਂ। ਇਹ ਤੁਹਾਨੂੰ ਇਕੱਲੇ ਜਿਹੜੇ ਟੀਚਰ ਨੇ ਉਹ ਸਿਖਾਉਣਗੇ ਕਿ ਪਹਿਲਾਂ ਕਿਹੜਾ ਕਰਨਾ ਹੈ ਫਿਰ ਕਿਹੜਾ। ਜਿਵੇਂ
ए दे उत्ते होड़ा, एस दे डी दे उत्ते, एफ दे उत्ते बिहारी शहरी, ठीक है, औंकड़ पप्पा रारा का, ये सारे तुहानू जिहड़े हैगे ने ओह दस्से हुए ने, ठीक है, कि आह ASDF के नीचे किहड़े-किहड़े जिहड़े हैगे ने कीज़ ने, ਇਹ ਤੁਸੀਂ ਇਹਦੇ ਵਿੱਚ ਦੇਖ ਕੇ ਕਰ ਸਕਦੇ ਹੋ। ਜਿਵੇਂ ਮੈਂ ਤੁਹਾਨੂੰ ਇੱਕ ਵਾਰ ਦਿਖਾ ਦਿੰਦਾ, ਕੀਬੋਰਡ ਦੀ ਜਿਹੜੀ ਹੈਗੀ ਸੈਟਿੰਗ ਉਹ ਤੁਸੀਂ ਇਹਦੇ ਵਿੱਚ ਜਾ ਕੇ ਕਰ ਲੈਣੀ ਕਿ ਪੰਜਾਬੀ ਦੇ ਵਿੱਚ ਕਿਹੜਾ ਮਤਲਬ ਫੌਂਟ ਜਿਹੜਾ ਪੰਜਾਬੀ ਦਾ ਰਾਵੀ ਦਾ ਫੌਂਟ ਹੈ, ਉਹਦੇ ਮੈਂ ਇੱਕ ਅਲੱਗ ਵੀਡੀਓ ਬਣਾ ਦੂੰਗਾ ਕਿ ਤੁਸੀਂ ਫੌਂਟ ਕਿਵੇਂ ਜਿਹੜਾ ਹੈਗਾ ਉਹ ਚੇਂਜ ਕਰਨਾ, ਠੀਕ ਹੈ। ਜਿਵੇਂ ਇੱਥੇ ਲਿਖਿਆ ਜਾ ਰਿਹਾ ਆ ਦੇਖੋ, ਠੀਕ ਹੈ, ਐਵੇਂ का, ठीक है, ਐਵੇਂ ਤੁਸੀਂ ਜਿਹੜੀ ਹੈਗੀ ਹੈ ਉਹ ਟਾਈਪਿੰਗ ਦੀ ਪ੍ਰੈਕਟਿਸ ਕਰਨੀ ਹੈ। ਪਹਿਲਾਂ ਹੋਮ ਰੋ ਦੀ ਪ੍ਰੈਕਟਿਸ ਕਰਨੀ ਹੈ, ਫਿਰ ਅੱਗੇ ਤੁਹਾਡੇ ਕੋਲ ਬੋਟਮ ਰੋ ਆਊਗੀ। ਐਵੇਂ ਪਹਿਲਾਂ ਸਾਰੇ ਫਸਟ ਲੈਸਨ ਕਰਨੇ, ਜਦੋਂ ਪਹਿਲੇ ਲੈਸਨ ਹੋ ਗਏ ਉਸ ਤੋਂ ਬਾਅਦ ਅੱਪਰ ਰੋ, ਫਿਰ ਸ਼ਿਫਟ ਪਲੱਸ ਸ਼ਿਫਟ ਨਾਲ ਹੋਮ ਰੋ, ਠੀਕ ਹੈ। ਕੁਛ ਜਿਹੜੇ ਅੱਖਰ ਨੇ ਸ਼ਿਫਟ ਦੱਬ ਕੇ ਜਿਹੜੇ ਪੈਂਦੇ ਨੇ, ਸ਼ਿਫਟ ਪਲੱਸ ਬੋਟਮ ਰੋ, ਅੱਪਰ ਰੋ, ਰਾਈਟ ਆਊਟ ਕੀ ਲੈਸਨ, ਇਹ ਸਾਰੇ ਜਿਹੜੇ ਹੈਗੇ ਨੇ ਤੁਸੀਂ ਉਹ ਕਰਨੇ ਨੇ। ਉਸ ਤੋਂ ਬਾਅਦ ਜਦੋਂ ਇਹ ਤੁਹਾਡੀ ਪ੍ਰੈਕਟਿਸ ਹੋ ਗਈ, ਠੀਕ ਹੈ, ਜਦ ਮਤਲਬ ਸਾਰੇ ਜਿਹੜੇ ਹੈਗੇ ਨੇ ਅੱਖਰ ਤੁਹਾਨੂੰ ਯਾਦ ਹੋ ਗਏ, ਉਸ ਤੋਂ ਬਾਅਦ ਕੀ ਕਰਨਾ ਹੈ, ਇੱਥੇ ਜਾਣਾ PSSSB ਟਾਈਪਿੰਗ ਇਹ ਇੱਥੇ ਭਰਨਾ ਸਰਚ ਬਾਰ ਦੇ ਵਿੱਚ, ਤੇ ਆਹ ਜਿਹੜਾ ਹੈਗਾ ਪਹਿਲਾ ਆਪਸ਼ਨ ਜਿਹੜੇ ਹੈਗੇ ਆ ਸਾਈਟ ਇਹ ਖੋਲ ਲੈਣੀ ਹੈ। ਇਹ ਸੇਮ ਹੈ ਜਿਵੇਂ ਉੱਥੇ ਤੁਹਾਡੀ ਟਾਈਪਿੰਗ ਹੋਊਗੀ, ਤੇ ਇੱਥੇ ਲਿਖਣਾ, ਦੇਖੋ ਲਿਖਿਆ ਕਲਿੱਕ ਹੇਅਰ ਟੂ ਟਰਾਈ ਨਿਊ ਮੌਕ ਟੈਸਟ ਅਕੋਰਡਿੰਗ ਟੂ PSSSB ਇੰਸਟਰਕਸ਼ਨ, ਇਹਦੇ ਉੱਤੇ ਕਲਿੱਕ ਕਰਨਾ ਤਾਂ ਤੁਹਾਡੇ ਸਾਹਮਣੇ ਦੋ ਜਿਹੜੀਆਂ ਹੈਗੀਆਂ ਨੇ ਉਹ ਖੁੱਲ ਜਾਣਗੀਆਂ। ਦੇਖੋ ਇਹ ਜਿਹੜੀ ਹੈਗੀ, ਤੇ ਇੱਥੇ ਇਹਨੂੰ ਰੱਖਣਾ ਪ੍ਰੈਕਟਿਸ ਵਿਦ ਚੰਕ, ਠੀਕ ਹੈ। देखो इंग्लिश मॉक टेस्ट है, पंजाबी मॉक टेस्ट है, ये दोनों मॉक टेस्ट ने 10-10 मिनट के ਜਿਹੜੇ ਹੈਗੇ ਨੇ ਇਹ ਟੈਸਟ ਹੁੰਦੇ ਨੇ। ਤਾਂ ਤੁਸੀਂ ਪਹਿਲੇ ਟੈਸਟ ਤੋਂ ਹੀ ਸ਼ੁਰੂ ਕਰਨਾ, ਜਦੋਂ ਤੁਹਾਡੀ ਪ੍ਰੈਕਟਿਸ ਹੋਗੀ ਉਸ ਤੋਂ ਬਾਅਦ ਇਹ ਲਾਣੇ ਨੇ, ਠੀਕ ਹੈ। ਆ ਦੇਖੋ ਇਹ ਪ੍ਰੈਕਟਿਸ ਨੇ, ਆ ਚੰਕ ਬਣਨਾ ਐਵੇਂ, ਇਹ ਜੇ ਤੁਹਾਡੇ ਕੋਲ 10 ਪੈਰਾਗ੍ਰਾਫ ਆਣਗੇ, 10 ਮਿੰਟ ਦਾ ਤੁਹਾਨੂੰ ਟਾਈਮ ਦਿੱਤਾ, 1 ਮਿੰਟ ਦੇ ਵਿੱਚ ਇੱਕ ਪੈਰਾ, ਯਾਨੀ ਕਿ ਇਹ ਤੁਸੀਂ ਪ੍ਰੈਕਟਿਸ ਕਰਨ ਵਾਸਤੇ ਹੈ। ਉਸ ਤੋਂ ਬਾਅਦ ਜਦੋਂ ਇਹ ਕਰ ਲਓਗੇ, ਉਸ ਤੋਂ ਬਾਅਦ ਇੱਥੇ ਜਿਹੜੀ ਹੈਗੀ ਸਪੀਡ ਤੁਹਾਡੀ ਉਹ ਲਿਖੀ ਆ ਜਾਂਦੀ ਹੈ, ਮਤਲਬ ਜਦੋਂ ਤੁਸੀਂ ਇਹਨੂੰ ਫਾਈਨਲ ਮਤਲਬ ਜਦੋਂ ਟਾਈਪਿੰਗ ਕਰੋਗੇ ਤਾਂ ਟਾਈਮ ਆਊਟ ਹੋਣ ਤੋਂ ਬਾਅਦ ਇੱਥੇ ਤੁਹਾਡੀ ਸਪੀਡ ਹੈ ਉਹ ਦੱਸੀ ਜਾਊਗੀ, ਕਿੰਨੇ ਦੀ ਸਪੀਡ ਹੈ, ਕਿੰਨੇ ਐਰਰ ਸੀਗੇ ਤੇ ਕਿੰਨੀ ਐਕੂਰੇਸੀ ਹੈ, ਉਹ ਸਾਰਾ ਕੁਝ ਤੁਹਾਨੂੰ ਇੱਥੇ ਦੱਸਿਆ ਜਾਊਗਾ, ਠੀਕ ਹੈ। ਤੇ ਇਹ ਸੀਗਾ ਇੰਗਲਿਸ਼ ਦਾ। ਐਵੇਂ ਪੰਜਾਬੀ ਦਾ ਵੀ ਹੈ, ਆ ਪੰਜਾਬੀ ਦਾ, ਪੰਜਾਬੀ ਦੇ ਵੀ 10 ਮਿੰਟ ਹੈ, 10 ਪੈਰਾਗ੍ਰਾਫ ਤੁਹਾਡੇ ਕੋਲ ਆਉਣਗੇ, ਗਲਤੀਆਂ ਵੀ ਤੁਹਾਨੂੰ ਦੱਸਣਗੇ ਕਿ ਕਿਹੜੀ ਕਿਹੜੀ ਤੁਸੀਂ ਗਲਤੀ ਕੀਤੀ ਹੈ, ਕਿੰਨੀ ਐਕੂਰੇਸੀ ਆਈ ਹੈ, ਉਹ ਸਾਰਾ ਕੁਝ ਤੁਸੀਂ ਜਿਹੜਾ ਹੈਗਾ ਉਹ ਚੈੱਕਆਊਟ ਕਰ ਲੈਣਾ। ਜਿੱਥੇ ਮੈਂ ਇੱਕ ਵਾਰ ਤੁਹਾਨੂੰ ਦਿਖਾ ਦਿੰਦਾ ਕਿ ਜਿਹੜੀ ਕਿੰਨੀਆਂ ਜਿਹੜੀਆਂ ਹੈਗੀਆਂ ਨੇ ਇਹਨਾਂ ਨੇ ਐਰਰ ਦੱਸੇ ਹੋਏ ਨੇ, ਕਿਵੇਂ ਤੁਹਾਡਾ ਰਿਜ਼ਲਟ ਜਿਹੜਾ ਹੈਗਾ ਉਹ ਸ਼ੋ ਕਰੂਗਾ। ਆ ਦੇਖੋ ਜਿਵੇਂ ਪੈਰਾਗ੍ਰਾਫ ਸੀਗਾ, ਇਹ ਦੱਸਿਆ ਕਿ ਇੱਥੇ ਜਿਹੜੀਆਂ ਤੁਹਾਡੀਆਂ ਗਲਤੀਆਂ ਨੇ ਉਹ ਤੁਸੀਂ ਇੱਥੇ ਕੀਤੀਆਂ ਹੋਈਆਂ ਨੇ 6, 7, 8, ਠੀਕ ਹੈ। ਇਹ ਐਵੇਂ ਤੁਹਾਨੂੰ ਜਿਹੜੀਆਂ ਹੈਗੀਆਂ ਨੇ ਉਹ ਦੱਸਿਆ ਕਰਨਗੇ, ਠੀਕ ਹੈ। ਆ ਪੈਰਾਗ੍ਰਾਫ ਕਰਨੇ ਨੇ। ਸਭ ਤੋਂ ਪਹਿਲਾਂ ਜਿਹੜੀ ਜੇਕਰ ਤੁਸੀਂ ਬਿਲਕੁਲ ਬੇਸਿਕ ਤੋਂ ਕਰ ਰਹੇ ਹੋ ਤਾਂ ਬਿਲਕੁਲ ਬੇਸਿਕ ਤੋਂ ਜਿਹੜਾ ਹੈਗਾ ਇਹ ਇੱਥੋਂ ਆਹ ਹੋਮ ਰੋ, ਇਹਨਾਂ ਦੀ ਬੋਟਮ ਰੋ, ਇਹਨਾਂ ਦੀ ਪ੍ਰੈਕਟਿਸ ਕਰੋ। ਜੇਕਰ ਕਿਸੇ ਨੂੰ ਕੁਝ ਨਹੀਂ ਸਮਝ ਆਉਂਦਾ ਤਾਂ ਉਹ ਨੀਚੇ ਕਮੈਂਟ ਕਰਕੇ ਪੁੱਛ ਸਕਦੇ, ਠੀਕ ਹੈ। ਟਾਈਪਿੰਗ ਦੇ ਰਿਲੇਟਡ ਕੁਝ ਵੀ ਜਿਹੜਾ ਹੈਗਾ ਜੇਕਰ ਉਹਨੂੰ ਨਹੀਂ ਪਤਾ ਲੱਗ ਰਿਹਾ। ਬਾਕੀ ਕੀਬੋਰਡ ਦੀ ਜਿਹੜੀ ਸੈਟਿੰਗ ਹੈ ਉਹ ਕਿਵੇਂ ਕਰਨੀ ਹੈ ਉਹਦੀ ਆਪਾਂ ਵੀਡੀਓ ਜਲਦੀ ਅਪਲੋਡ ਕਰ ਦਾਂਗੇ, ਕਿ ਜਿਵੇਂ ਪੰਜਾਬੀ ਦੇ ਵਿੱਚ ਕਿਵੇਂ ਟਾਈਪਿੰਗ ਕਰਨਾ ਹੈ, ਹਿੰਦੀ ਦੇ ਵਿੱਚ ਤੇ ਇੰਗਲਿਸ਼ ਦੇ ਵਿੱਚ ਕਿਵੇਂ ਟਾਈਪਿੰਗ ਕਰਨਾ ਹੈ, ਠੀਕ ਹੈ। Alt plus shift ਕਰ ਜਿਹੜਾ ਹੈਗਾ ਕਲਿੱਕ ਕਰਕੇ ਤੁਸੀਂ ਜਿਹੜੀ ਹੈਗੀ ਹੈ ਇੱਕ ਬਟਨ ਵਾਲੀ ਟਾਈਪਿੰਗ ਜਿਹੜੀ ਪੰਜਾਬੀ ਤੋਂ ਜਿਹੜੀ ਇੰਗਲਿਸ਼ ਹੈ ਉਹ ਕਨਵਰਟ ਕਰ ਸਕਦੇ ਹੋ। ਉਹਦੇ ਵਾਸਤੇ ਤੁਸੀਂ ਰਾਵੀ ਫੌਂਟ ਹੈ ਉਹ ਡਾਊਨਲੋਡ ਕਰਨਾ ਪਵੇਗਾ, ਠੀਕ ਹੈ। ਉਹ ਮੈਂ ਤੁਹਾਨੂੰ ਦੱਸ ਦੂੰਗਾ ਕਿ ਵਿੰਡੋ ਕਿਹੜੀ ਵਿੰਡੋ ਹੈ ਤੁਹਾਡੇ ਕੋਲ, ਉਹਦੇ ਹਿਸਾਬ ਨਾਲ ਜਿਹੜੇ ਫੌਂਟ ਉਹਦੇ ਕਿਵੇਂ ਡਾਊਨਲੋਡ ਕਰਨੇ ਨੇ, ਠੀਕ ਹੈ ਜੀ। ਤੇ ਇਹ ਸੀਗੀ ਆਪਾਂ ਅੱਜ ਦੀ ਵੀਡੀਓ। ਤਾਂ ਕਿਸੇ ਨੂੰ ਕੁਝ ਵੀ ਪੁੱਛਣਾ ਹੋਵੇ ਤਾਂ ਨੀਚੇ ਕਮੈਂਟ ਕਰਕੇ ਪੁੱਛ ਸਕਦਾ। ਇੱਕ ਵੀਡੀਓ ਹੋਰ ਆਪਾਂ ਲੈ ਕੇ ਆਵਾਂਗੇ ਕਿਹੜੇ ਉਂਗਲ ਤੇ ਕਿਹੜੀ ਤੁਸੀਂ ਜਿਹੜੀਆਂ ਹੈਗੀਆਂ ਨੇ ਕੀਜ਼ ਤੁਹਾਡੀਆਂ ਹੋਣੀ ਚਾਹੀਦੀਆਂ ਨੇ, ਠੀਕ ਹੈ ਜੀ। ਤਾਂ ਉਹਦੇ ਨਾਲ ਤੁਹਾਨੂੰ ਪਤਾ ਲੱਗ ਜਾਊਗਾ ਕਿ ਕਿਹੜੀ ਉਂਗਲ ਨਾਲ, ਕਿਹੜੀ ਫਿੰਗਰ ਨਾਲ ਤੁਸੀਂ ਕਿਹੜੀ ਜਿਹੜੀ ਕੀ ਹੈ ਉਹ ਪ੍ਰੈਸ ਕਰਨੀ ਹੈ, ਠੀਕ ਹੈ। ਥੈਂਕ ਯੂ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਲਈ, ਧੰਨਵਾਦ।